ਸਿੱਖਾਂ ਅਤੇ ਪੰਜਾਬੀਆਂ ਦੀ ਪਛਾਣ ਪੂਰੀ ਦੁਨੀਆ ਦੇ ਵਿੱਚ ਵੱਖਰੀ ਹੈ। ਇਹ ਜਿੱਥੇ ਵੀ ਜਾਂਦੇ ਨੇ ਉੱਥੇ ਹੀ ਆਪਣੀ ਵੱਖਰੀ ਦੁਨੀਆ ਵਸਾ ਲੈਂਦੇ ਆ। ਪਰ ਪੰਜਾਬੀਆਂ ਅਤੇ ਸਿੱਖਾਂ ਦੀ ਇੱਕ ਹੋਰ ਵੀ ਵੱਡੀ ਖਾਸੀਅਤ ਹੈ ਜੋ ਇਹਨਾਂ ਨੂੰ ਮਨੁੱਖ ਤੋਂ ਮਹਾਨ ਬਣਾਉਂਦੀ ਹੈ। ਉਹ ਖਾਸੀਅਤ ਹੈ ਸੇਵਾ ਭਾਵਨਾ। ਕੈਨੇਡਾ ਦੇ ਅੰਦਰ ਅੱਜ ਪੰਜਾਬੀਆਂ ਨੇ ਹਰ ਖੇਤਰ ਦੇ ਵਿੱਚ ਉੱਚਾ ਮੁਕਾਮ ਹਾਸਲ ਕੀਤਾ ਹੈ, ਪਰ ਇਸ ਦੇ ਨਾਲ ਉਹ ਲੋੜਵੰਦਾਂ ਦੀ ਮਦਦ ਕਰਨਾ ਨਹੀਂ ਭੁੱਲੇ। ਕੈਨੇਡਾ ਦੇ ਵਿੱਚ ਲੋੜਵੰਦਾਂ ਦੀ ਸੇਵਾ ਕਰ ਰਹੇ ਗੁਰੂ ਨਾਨਕ ਫੂਡ ਬੈਂਕ ਨੇ ਕੈਨੇਡਾ ਡੇ ਮੌਕੇ ਇੱਕ ਅਜਿਹਾ ਰਿਕਾਰਡ ਬਣਾਇਆ ਜਿਸ ਨੂੰ ਸ਼ਾਇਦ ਕੋਈ ਜਲਦੀ ਤੋੜ ਨਾ ਸਕੇ। ਪਰ ਸੇਵਾ ਦੇ ਇਸ ਲਾਮਿਸਾਲ ਰਿਕਾਰਡ ਕਰਕੇ ਕੈਨੇਡਾ ਅੰਦਰ ਹਰ ਮਹੀਨੇ ਹਜ਼ਾਰਾਂ ਪਰਿਵਾਰਾਂ ਦਾ ਪੇਟ ਜ਼ਰੂਰ ਭਰ ਰਿਹਾ ਹੈ। ਕੀ ਹੈ ਖਾਸ, ਦੇਖੋ ਰਿਪੋਰਟ। ਕੈਨੇਡਾ ਡੇ ਮੌਕੇ ਗੁਰੂ ਨਾਨਕ ਫੂਡ ਬੈਂਕ ਵੱਲੋਂ ਸਰੀ ਦੇ ਅੰਦਰ ਇੱਕ ਮੈਗਾ ਫੂਡ ਡਰਾਈਵ ਚਲਾਈ ਗਈ। ਇਸ ਡਰਾਈਵ ਦੇ ਵਿੱਚ ਜਿੱਥੇ ਪੰਜਾਬੀਆਂ ਤੇ ਸਿੱਖਾਂ ਨੇ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਇਆ ਤੇ ਰਾਸ਼ਨ ਦੇ ਸਮਾਨ ਦੀ ਸੇਵਾ ਕੀਤੀ, ਤਾਂ ਗੋਰੇ ਵੀ ਸੇਵਾ ਦੇ ਇਸ ਕਾਰਜ ਤੋਂ ਪਿੱਛੇ ਨਹੀਂ ਰਹੇ। ਖੁਦ ਸਰੀ ਦੇ ਮੇਅਰ ਡਗ ਮੈਕਲਮ ਅਤੇ ਬ੍ਰਿਟਿਸ਼ ਕੋਲੰਬੀਆ ਦੇ ਲੇਬਰ ਮਿਨਿਸਟਰ ਇਸ ਮੈਗਾ ਡਰਾਈਵ ਮੌਕੇ ਪਹੁੰਚੇ ਅਤੇ ਸੇਵਾ ਦੇ ਇੰਨੇ ਵੱਡੇ ਉਪਰਾਲੇ ਨੂੰ ਵੇਖ ਕੇ ਉਹ ਹੈਰਾਨ ਰਹਿ ਗਏ। ਗੁਰੂ ਨਾਨਕ ਫੂਡ ਬੈਂਕ ਦੇ ਮੁਖੀ ਨੇ ਇਸ ਮੌਕੇ ਪੰਜਾਬੀਆਂ ਦੇ ਲਈ ਕੀਤੇ ਡਗ ਮੈਕਲਮ ਦੇ ਫੈਸਲਿਆਂ ਨੂੰ ਇਤਿਹਾਸਕ ਦੱਸਿਆ ਅਤੇ ਡਗ ਨੂੰ ਗੋਰਾ ਪੰਜਾਬੀ ਜੱਟ ਕਹਿ ਕੇ ਸੰਬੋਧਨ ਤੱਕ ਕਰ ਦਿੱਤਾ। ਜੇਤੇ ਜੀ ਤੇਤੇ ਸਭ ਤੇਰੇ, ਵਿਣ ਸੇਵਾ ਫਲ ਕਿਸੇ ਨਹੀਂ। ਸਿੱਖ ਗੁਰੂਆਂ ਦੀ ਪਵਿੱਤਰ ਬਾਣੀ ਦੀਆਂ ਇਹ ਸਤਰਾਂ ਸਿੱਖ ਧਰਮ ਦੇ ਸੇਵਾ ਭਰੇ ਫਲਸਫੇ ਨੂੰ ਬਿਆਨ ਕਰਨ ਦੇ ਲਈ ਕਾਫੀ ਨੇ। ਸੇਵਾ ਦੇ ਇਸ ਫਲਸਫੇ ਨੂੰ ਲੈ ਕੇ ਹੀ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਵਸੇ ਹੋਏ ਸਿੱਖ ਹਰ ਵੇਲੇ ਲੋੜਵੰਦਾਂ ਦੀ ਸਹਾਇਤਾ ਦੇ ਲਈ ਹਮੇਸ਼ਾ ਤਿਆਰ ਰਹਿੰਦੇ ਆ। ਕੈਨੇਡਾ ਦੀ ਜੇਕਰ ਗੱਲ ਕਰੀਏ ਤਾਂ ਇੱਥੇ ਵੀ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਭਾਈਚਾਰੇ ਅਤੇ ਖਾਸ ਤੌਰ ਦੇ ਉੱਤੇ ਸਿੱਖ ਭਾਈਚਾਰੇ ਦੇ ਲੋਕਾਂ ਨੇ ਆਪਣੀ ਅੰਥਕ ਮਿਹਨਤ ਦੇ ਨਾਲ ਆਪਣੇ ਰੁਤਬੇ ਨੂੰ ਉੱਚਾ ਕੀਤਾ ਹੈ। ਦਿਨ ਰਾਤ ਕਮਾਈ ਕਰਨ ਦੇ ਨਾਲ ਉਹ ਦੂਜਿਆਂ ਦੀ ਸੇਵਾ ਕਰਨ ਦਾ ਜਜ਼ਬਾ ਵੀ 7 ਸਮੁੰਦਰ ਪਾਰ ਆ ਕੇ ਨਹੀਂ ਭੁੱਲੇ। ਇਹੀ ਕਾਰਨ ਹੈ ਕਿ ਕੈਨੇਡਾ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਸਿੱਖ ਭਾਈਚਾਰੇ ਦੇ ਲੋਕਾਂ ਵੱਲੋਂ ਕਈ ਗੈਰ ਮੁਨਾਫੇ ਵਾਲੀਆਂ ਸੰਸਥਾਵਾਂ ਨੂੰ ਚਲਾ ਕੇ ਲੋੜਵੰਦਾਂ ਦੀ ਮਦਦ ਕੀਤੀ ਜਾ ਰਹੀ ਹੈ। ਕੁਝ ਇਸ ਤਰ੍ਹਾਂ ਹੀ ਪਹਿਲੀ ਪਾਤਸ਼ਾਹੀ ਦੇ ਨਾਮ ਦੇ ਨਾਲ ਸਥਾਪਿਤ ਕੀਤਾ ਗਿਆ ਗੁਰਦੁਆਰਾ ਨਾਨਕ ਫੂਡ ਬੈਂਕ ਅੱਜ ਪੂਰੇ ਕੈਨੇਡਾ ਦੇ ਵਿੱਚ ਆਪਣੀ ਸੇਵਾ ਅਤੇ ਮਦਦ ਦੇ ਲਈ ਇੱਕ ਵੱਖਰੀ ਪਛਾਣ ਬਣਾ ਚੁੱਕਿਆ ਹੈ। ਕੈਨੇਡਾ ਦਿਵਸ ਦੇ ਮੌਕੇ ਤੇ ਗੁਰੂ ਨਾਨਕ ਫੂਡ ਬੈਂਕ ਵੱਲੋਂ ਸਰੀ ਸ਼ਹਿਰ ਵਿਖੇ ਇੱਕ ਮੈਗਾ ਫੂਡ ਡਰਾਈਵ ਚਲਾਇਆ ਗਿਆ, ਜਿਸ ਦੌਰਾਨ ਕੁਝ ਘੰਟਿਆਂ ਦੇ ਅੰਦਰ ਇਸ ਫੂਡ ਬੈਂਕ ਨੇ ਪੂਰੇ ਕੈਨੇਡਾ ਦੇ 119 ਟਨ ਦੇ ਫੂਡ ਰੈਕਟ ਤੇ ਰਿਕਾਰਡ ਨੂੰ ਤੋੜ ਕੇ 140 ਟਨ ਫੂਡ ਰੈਕਟ ਦਾ ਨਵਾਂ ਰਿਕਾਰਡ ਕਾਇਮ ਕੀਤਾ ਹੈ। ਕੈਨੇਡਾ ਵਰਗੇ ਵਿਕਾਸਸ਼ੀਲ ਦੇਸ਼ ਦੇ ਅੰਦਰ ਬਿਜ਼ਨਸ ਦੇ ਨਾਲ ਸੇਵਾ ਦੇ ਕੰਮਾਂ ਨੂੰ ਇਸ ਤਰ੍ਹਾਂ ਸੁਖਾਲਾ ਬਣਾਉਣ ਲਈ ਉੱਥੋਂ ਦੀਆਂ ਸਥਾਨਕ ਸਰਕਾਰਾਂ ਵੀ ਵੱਡਾ ਯੋਗਦਾਨ ਪਾ ਰਹੀਆਂ, ਜੋ ਕਿ ਬਿਨਾਂ ਕਿਸੇ ਪੱਖਪਾਤ ਦੇ ਪੰਜਾਬੀਆਂ ਦੀ ਇਸ ਸੇਵਾ ਭਰੀ ਮੁਹਿੰਮ ਦੇ ਵਿੱਚ ਆਪਣਾ ਸਹਿਯੋਗ ਦਿੰਦੀਆਂ ਨੇ। ਕੈਨੇਡਾ ਦਿਵਸ ਦੇ ਮੌਕੇ ਤੇ ਜਦੋਂ ਗੁਰੂ ਨਾਨਕ ਫੂਡ ਬੈਂਕ ਵੱਲੋਂ ਸਰੀ ਸ਼ਹਿਰ ਦੇ ਵਿੱਚ ਮੈਗਾ ਫੂਡ ਡਰਾਈਵ ਦਾ ਆਯੋਜਨ ਕੀਤਾ ਗਿਆ ਤਾਂ ਉਸ ਨੂੰ ਇਤਿਹਾਸਕ ਮੁਕਾਮ ਤੱਕ ਪਹੁੰਚਾਉਣ ਲਈ ਉੱਥੋਂ ਦੇ ਮੇਅਰ ਡਗ ਮੈਕਲਮ ਵੀ ਆਪਣੇ ਕਈ ਕਾਉਂਸਲਰਾਂ ਦੇ ਨਾਲ ਉਚੇਚੇ ਤੌਰ ਤੇ ਪਹੁੰਚੇ। ਲੋੜਵੰਦਾਂ ਦੀ ਮਦਦ ਲਈ ਜਿਸ ਤਰ੍ਹਾਂ ਪੰਜਾਬੀ ਅਤੇ ਖਾਸ ਕਰਕੇ ਸਿੱਖ ਭਾਈਚਾਰੇ ਵੱਲੋਂ ਉੱਥੇ ਕੰਮ ਕੀਤਾ ਗਿਆ, ਉਸ ਨੂੰ ਵੇਖ ਕੇ ਮੇਅਰ ਡਗ ਮੈਕਲਮ ਬਹੁਤ ਉਤਸ਼ਾਹਿਤ ਨਜ਼ਰ ਆਏ। ਡਗ ਮੈਕਲਮ ਨੇ ਸਟੇਜ ਉੱਤੇ ਆਪਣੇ ਸੰਬੋਧਨ ਦੇ ਦੌਰਾਨ ਇਸ ਸੇਵਾ ਭਾਵਨਾ ਨੂੰ ਕਲਪਨਾ ਤੋਂ ਪਰੇ ਦੱਸਿਆ। ਉਹਨਾਂ ਦਾ ਕਹਿਣਾ ਸੀ ਕਿ ਬਿਨਾਂ ਕਿਸੇ ਲਾਲਚ ਅਤੇ ਸਵਾਰਥ ਤੋਂ ਸੇਵਾ ਦਾ ਇੰਨਾ ਵੱਡਾ ਉਪਰਾਲਾ ਕਰਨ ਦਾ ਜਜ਼ਬਾ ਸ਼ਾਇਦ ਹੀ ਕਿਸੇ ਹੋਰ ਸਮਾਜ ਦੇ ਵਿੱਚ ਹੋਵੇ। What you have shown us in Canada Day, we celebrate Canada, the great country we live in, but all our different cultures work together. We work together to help each other. That's what makes Canada a great country. And the Guru Nanak Food Bank is just an unbelievable organization that you got so much food and you feed so many people. I understand you feed over 3,500 people every single day. You know, the effort that you have put in really, to me and to our council, shows the true reflection of when people come and they live in this great country of Canada, that we recognize the fact that we all work together to help each other. That's what makes a great country. That's what makes a great city of Surrey. It's the people that are in
Surrey, that make it such a great city that we're proud of. It also shows to the rest of the world where we have 1,500 people every single month, new people moving into our city because they want to move in because of you people. They want to see how we work together. And I understand you're going for a record of over 100 tons of food. 120. Over 120 tons. And you know, that's unbelievable. It's unbelievable that you can do it. As I was standing here, it was pointed out to me, 2 or 3 trucks drove in with food just as I was standing here. So I just want to thank the Guru Nanak Food Bank for the tremendous work that you do for our community and for all the community through BC. I mean, I can't say enough. I'm not very often short of words, but I am when I think the effort that you have put in. So thank you on behalf of all of those people that you help. Those are the people who are part of our city and part of other cities that you're helping feed. There is nothing more important to people to have nourishment and to provide food. And you do it. You do it in such a good way, a great way, and volunteering your time and your energy. ਇਸ ਮੌਕੇ ਗੁਰੂ ਨਾਨਕ ਫੂਡ ਬੈਂਕ ਦੇ ਮੁਖੀ ਗਿਆਨੀ ਨਰਿੰਦਰ ਸਿੰਘ ਜੀ ਨੇ ਡਗ ਮੈਕਲਮ ਅਤੇ ਉਹਨਾਂ ਦੀ ਟੀਮ ਦੇ ਸਾਹਮਣੇ ਸੇਵਾ ਦੇ ਇਸ ਉਪਰਾਲੇ ਬਾਰੇ ਚਾਨਣਾ ਪਾਇਆ। ਉਹਨਾਂ ਸਰੀ ਸ਼ਹਿਰ ਦੇ ਅੰਦਰ ਪੰਜਾਬੀ ਭਾਈਚਾਰੇ ਦੀ ਹਰ ਸੰਭਵ ਮਦਦ ਅਤੇ ਪੰਜਾਬੀਆਂ ਦੇ ਲਈ ਕਈ ਨਵੇਂ ਪ੍ਰੋਜੈਕਟ ਸ਼ੁਰੂ ਕਰਨ ਦੇ ਲਈ ਮੇਅਰ ਡਗ ਮੈਕਲਮ ਦਾ ਖਾਸ ਤੌਰ ਤੇ ਧੰਨਵਾਦ ਕੀਤਾ ਅਤੇ ਨਾਲ ਹੀ ਉਹਨਾਂ ਹੀ ਪੰਜਾਬੀ ਜੱਟ ਕਹਿ ਕੇ ਸੰਬੋਧਨ ਕੀਤਾ। ਗਿਆਨੀ ਨਰਿੰਦਰ ਸਿੰਘ ਜੀ ਨੇ ਕਿਹਾ ਕਿ ਡਗ ਸੱਚਮੁੱਚ ਇੱਕ ਜੱਟ ਦੀ ਤਰ੍ਹਾਂ ਨੇ ਜੋ ਕਹਿੰਦੇ ਹਨ ਉਸ ਨੂੰ ਪੂਰਾ ਜ਼ਰੂਰ ਕਰਦੇ ਆ। Really appreciate they comes every time when we doing something. They come and expand us. The Doug McCallum, he is a really jut. So yeah, whatever he say, he keep it. Now actually today he will be. So we are looking the big space. So we hope we will hear soon from the city of Surrey, city of council. So thanks to everyone. Thanks very much. ਵੈਸੇ ਸਰੀ ਦੇ ਮੇਅਰ ਡਗ ਮੈਕਲਮ ਨੇ ਪਹਿਲਾਂ ਵੀ ਪੰਜਾਬੀ ਅਤੇ ਸਿੱਖ ਭਾਈਚਾਰੇ ਦੇ ਲੋਕਾਂ ਦੇ ਲਈ ਇਤਿਹਾਸਕ ਫੈਸਲੇ ਕੀਤੇ ਨੇ, ਭਾਵੇਂ ਸਰੀ ਦੇ ਵਿੱਚ ਗੁਰੂ ਨਾਨਕ ਵਿਲੇਜ ਨੂੰ ਮਨਜ਼ੂਰੀ ਦੇਣਾ ਹੋਵੇ ਜਾਂ ਫਿਰ ਸਰੀ ਦੀ ਸੜਕ ਦਾ ਨਾਂ ਕਾਮਾਗਾਟਾ ਮਾਰੂ ਵੇ ਰੱਖਣਾ ਹੋਵੇ। ਕਨਵੈਨਸ਼ਨ ਸੈਂਟਰ ਤੋਂ ਇਲਾਵਾ ਪੰਜਾਬੀਆਂ ਦੇ ਲਈ ਖੇਡ ਪਾਰਕਾਂ ਦੀ ਸਥਾਪਨਾ ਕਿਸੇ ਇਤਿਹਾਸ ਤੋਂ ਘੱਟ ਨਹੀਂ ਹੈ। ਡਗ ਮੈਕਲਮ ਨੇ ਸਰੀ ਦੇ ਵਿੱਚ ਪੰਜਾਬੀ ਭਾਈਚਾਰੇ ਦੇ ਲਈ ਹੁਣ ਤੱਕ ਜਿਹੜੇ ਕੰਮ ਕੀਤੇ ਨੇ, ਆਓ ਉਸ ਤੇ ਵੀ ਵੇਖਦੇ ਹਾਂ ਖਾਸ ਰਿਪੋਰਟ। ਇਸ ਮੈਗਾ ਫੂਡ ਡਰਾਈਵ ਦੇ ਦੌਰਾਨ ਮੇਅਰ ਨੇ ਸਰੀ ਨਗਰ ਕੌਂਸਲ ਵੱਲੋਂ ਹਰ ਸੰਭਵ ਮਦਦ ਦੇਣ ਤੋਂ ਇਲਾਵਾ ਖਾਣ ਪੀਣ ਦੀਆਂ ਵਸਤੂਆਂ ਨੂੰ ਇਕੱਠਾ ਕਰਨ ਅਤੇ ਉਸ ਦੇ ਸਟੋਰ ਦੇ ਲਈ ਵੀ ਥਾਂ ਮੁਹੱਈਆ ਕਰਵਾਉਣ ਦਾ ਐਲਾਨ ਕੀਤਾ। ਅਜਿਹਾ ਪਹਿਲੀ ਵਾਰ ਨਹੀਂ ਹੈ ਕਿ ਜਦੋਂ ਡਗ ਮੈਕਲਮ ਨੇ ਪੰਜਾਬੀ ਸਿੱਖਾਂ ਦੇ ਅਜਿਹੇ ਉਪਰਾਲੇ ਲਈ ਸਹਿਯੋਗ ਦਿੱਤਾ। ਇਸ ਤੋਂ ਪਹਿਲਾਂ ਵੀ ਡਗ ਕਈ ਵੱਡੀਆਂ ਸੌਗਾਤਾਂ ਪੰਜਾਬੀ ਭਾਈਚਾਰੇ ਦੇ ਲੋਕਾਂ ਨੂੰ ਦੇ ਚੁੱਕੇ ਹੈ। ਮੇਅਰ ਨੇ ਇਸ ਤੋਂ ਪਹਿਲਾਂ ਪੰਜਾਬੀ ਭਾਈਚਾਰੇ ਨੂੰ ਕਬੱਡੀ ਪਾਰਕ, ਹਾਕੀ ਅਤੇ ਕ੍ਰਿਕਟ ਗਰਾਊਂਡ ਦੀ ਸੌਗਾਤ ਵੀ ਦਿੱਤੀ ਹੈ। ਇਸ ਦੇ ਨਾਲ ਹੀ ਡਗ ਨੇ ਸਰੀ ਦੇ ਵਿੱਚ 10,000 ਲੋਕਾਂ ਦੇ ਬੈਠਣ ਦੀ ਸਮਰੱਥਾ ਵਾਲੇ ਕਨਵੈਨਸ਼ਨ ਸੈਂਟਰ ਨੂੰ ਬਣਾਉਣ ਦਾ ਵੀ ਐਲਾਨ ਕੀਤਾ ਹੈ। ਇਸ ਤੋਂ ਪਹਿਲਾਂ ਮੈਕਲਮ ਨੇ ਸ਼ਹਿਰ ਸਰੀ ਦੀ ਇੱਕ ਸੜਕ 75A ਐਵਨਿਊ ਦਾ ਨਾਂ ਹੁਣ ਕਾਮਾਗਾਟਾ ਮਾਰੂ ਵੇ ਰੱਖਣ ਦਾ ਮਤਾ ਪਾਸ ਕੀਤਾ ਹੈ। ਇਹ ਸੜਕ ਸਰੀ ਦੀ ਸੜਕ 120 ਤੇ 12A ਦੇ ਵਿਚਕਾਰ ਸਥਿਤ ਹੈ। ਇਸ ਤੋਂ ਬਾਅਦ ਸਰੀ ਨਗਰ ਕੌਂਸਲ ਨੇ ਇੱਕ ਹੋਰ ਇਤਿਹਾਸ ਸਿਰਜਿਆ, ਜਿਸ ਵਿੱਚ ਮੇਅਰ ਨੇ ਸ਼ਹਿਰ ਦੀ 175A ਸਟਰੀਟ ਵਿਖੇ ਬਣ ਰਹੀ 64 ਐਵਨਿਊ ਦੀ ਇਮਾਰਤ ਦਾ ਨਾਂ ਗੁਰੂ ਨਾਨਕ ਵਿਲੇਜ ਰੱਖਣ ਦਾ ਮਤਾ ਪਾਸ ਕਰ ਦਿੱਤਾ। ਇੰਨਾ ਹੀ ਨਹੀਂ, ਦਿੱਲੀ ਵਿਖੇ ਕਰੀਬ 1.5 ਸਾਲ ਤੱਕ ਚੱਲੇ ਕਿਸਾਨ ਅੰਦੋਲਨ ਦੇ ਦੌਰਾਨ ਵੀ ਡਗ ਦੇ ਅੰਦਰ ਦੀ ਪੰਜਾਬੀਅਤ ਅਤੇ ਕਿਸਾਨਾਂ ਦੇ ਲਈ ਹਮਦਰਦੀ ਵੇਖਣ ਨੂੰ ਮਿਲੀ। ਇਸ ਅੰਦੋਲਨ ਦੇ ਦੌਰਾਨ ਸਰੀ ਪਹਿਲਾ ਅਜਿਹਾ ਸ਼ਹਿਰ ਸੀ ਜਿੱਥੋਂ ਦੀ ਨਗਰ ਕੌਂਸਲ ਨੇ ਬਿਨਾਂ ਕਿਸੇ ਬਹਿਸ ਤੋਂ ਭਾਰਤੀ ਕਿਸਾਨਾਂ ਦੇ ਸਮਰਥਨ ਦੇ ਵਿੱਚ ਮਤਾ ਪਾਸ ਕੀਤਾ ਸੀ। ਸਰੀ ਦੇ ਮੇਅਰ ਨੇ ਇੱਕ ਮਤਾ ਪੇਸ਼ ਕਰਦੇ ਹੋਏ ਕੌਂਸਲ ਨੂੰ ਕਿਹਾ ਸੀ ਕਿ ਭਾਰਤ ਸਰਕਾਰ ਵੱਲੋਂ ਲਿਆਂਦੇ ਗਏ 3 ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਤੇ ਆਪਣੀਆਂ ਹੋਰਨਾਂ ਹੱਕੀ ਮੰਗਾਂ ਲਈ ਸੰਘਰਸ਼ ਕਰ ਰਹੇ ਕਿਸਾਨਾਂ ਦਾ ਸਾਨੂੰ ਸਾਰਿਆਂ ਨੂੰ ਸਮਰਥਨ ਕਰਨਾ ਚਾਹੀਦਾ ਹੈ। ਇਸ ਤੇ ਸਾਰਿਆਂ ਨੇ ਏਕਤਾ ਦਾ ਸੰਦੇਸ਼ ਦਿੱਤਾ ਅਤੇ ਕੌਂਸਲ ਦੇ ਵਿੱਚ ਬਿਨਾਂ ਕਿਸੇ ਬਹਿਸ ਦੇ ਇਹ ਮਤਾ ਪਾਸ ਕਰ ਦਿੱਤਾ ਗਿਆ। ਡਗ ਨੇ ਹੀ
ਕੇਂਦਰੀ ਪੁਲਿਸ ਬਲ ਨੂੰ ਸਰੀ ਪੁਲਿਸ ਵੱਲੋਂ ਇੱਕ ਵੱਖਰੀ ਪਛਾਣ ਵੀ ਦਿਵਾਈ ਹੈ। ਡਗ ਦੇ ਇਹਨਾਂ ਕੰਮਾਂ ਕਰਕੇ ਹੀ ਕੈਨੇਡਾ ਦੇ ਵਿੱਚ ਵਸੇ ਪੰਜਾਬੀ ਲੋਕ ਉਹਨਾਂ ਨੂੰ ਪੰਜਾਬੀ ਕੂਰਾ ਵੀ ਕਹਿੰਦੇ ਆ, ਕਿਉਂਕਿ ਪਿਛਲੇ ਕੁਝ ਸਾਲਾਂ ਦੇ ਦੌਰਾਨ ਇਸ ਕੂਰੇ ਪੰਜਾਬੀ ਨੇ ਜੋ ਲਾਮਿਸਾਲ ਕੰਮ ਪੰਜਾਬੀ ਭਾਈਚਾਰੇ ਦੇ ਲਈ ਕੀਤਾ, ਉਹ ਕੰਮ ਸ਼ਾਇਦ ਅੱਜ ਤੱਕ ਕੋਈ ਵੀ ਨਹੀਂ ਕਰ ਸਕਿਆ। ਗੁਰੂ ਨਾਨਕ ਫੂਡ ਬੈਂਕ ਦੀ ਇਸ ਮੈਗਾ ਫੂਡ ਡਰਾਈਵ ਦੇ ਦੌਰਾਨ ਡਗ ਦੇ ਨਾਲ ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਲੇਬਰ ਮਿਨਿਸਟਰ ਹੈਰੀ ਬੈਂਸ ਵੀ ਚੇਚੇ ਤੌਰ ਤੇ ਪਹੁੰਚੇ ਸਨ। ਉਹਨਾਂ ਨੇ ਵੀ ਸਿੱਖ ਭਾਈਚਾਰੇ ਵੱਲੋਂ ਚਲਾਈ ਜਾ ਰਹੀ ਇਸ ਸੇਵਾ ਦੀ ਪ੍ਰਥਾ ਨੂੰ ਜਾਣ ਕੇ ਕਾਫੀ ਖੁਸ਼ੀ ਮਹਿਸੂਸ ਕੀਤੀ ਅਤੇ ਆਪਣੀ ਸਰਕਾਰ ਦੇ ਵੱਲੋਂ ਹਰ ਸੰਭਵ ਯੋਗਦਾਨ ਦੇਣ ਦਾ ਭਰੋਸਾ ਵੀ ਦਿੱਤਾ। ਇਸ ਮੌਕੇ ਗੁਰੂ ਨਾਨਕ ਫੂਡ ਬੈਂਕ ਦੇ ਨਾਲ ਜੁੜੀ ਪੂਰੀ ਟੀਮ ਵੱਲੋਂ ਮੇਅਰ ਡਗ ਮੈਕਲਮ ਅਤੇ ਲੇਬਰ ਮਿਨਿਸਟਰ ਹੈਰੀ ਬੈਂਸ ਦਾ ਖਾਸ ਤੌਰ ਤੇ ਸਨਮਾਨ ਵੀ ਕੀਤਾ ਗਿਆ। ਉਧਰ ਮੰਚ ਤੇ ਬਾਬਾ ਨਰਿੰਦਰ ਸਿੰਘ ਜੀ ਨੇ ਫੂਡ ਬੈਂਕ ਦੀ ਨਵੀਂ ਮੈਨੇਜਰ ਨੂਰ ਸੰਧੂ ਨੂੰ ਵੀ ਸਾਰਿਆਂ ਦੇ ਨਾਲ ਮਿਲਾਇਆ ਅਤੇ ਉਸ ਦੀ ਨਿਰਸਵਾਰਥ ਸੇਵਾ ਭਾਵਨਾ ਦੀ ਤਾਰੀਫ ਕੀਤੀ। ਜਿੱਦਣ ਇਹਦੀ ਜੌਬ ਹੁੰਦੀ ਆ 11 ਵਜੇ ਜਿਸ ਦਿਨ ਸਾਡੀ ਬੈਂਕ ਖੁੱਲਦੀ ਆ ਵੀਕਐਂਡ ਤੇ 6 ਵਜੇ ਬੰਦ ਹੁੰਦੀ ਆ। ਜਦੋਂ ਵੀਕਡੇ ਹੁੰਦਾ ਉਦੋਂ 1 ਵਜੇ ਖੁੱਲਦੀ ਆ ਤੇ 6 ਵਜੇ ਬੰਦ ਹੁੰਦੀ ਆ। 5 ਘੰਟੇ ਦੀ ਇਹਦੀ ਜੌਬ ਹੁੰਦੀ ਆ। ਕਈ ਤੇ ਬਾਹਰ 5-5 ਘੰਟੇ ਵਲੰਟੀਅਰ ਕਰਕੇ ਜਾਂਦੀ ਆ ਔਰ ਉਸ ਵਲੰਟੀਅਰ ਜੌਬ ਦੇ ਕਦੇ ਇਹਨੇ ਪੈਸੇ ਨਹੀਂ ਕਲੈਕਟ ਕੀਤੇ, ਕਦੇ ਉਹ ਆਪਣੇ ਘੰਟੇ ਨਹੀਂ ਵਿੱਚ ਪਾਏ। ਜੇ 7 ਘੰਟੇ ਦੀ ਜੌਬ ਆ ਤੇ 9 ਘੰਟੇ ਵੀ ਕਰਕੇ ਜਾਵੇ ਤੇ ਨਾਲ ਵਲੰਟੀਅਰ ਵੀ ਕਰਦੀ ਆ। ਜਿਵੇਂ ਸਾਡੀ ਹੁਣ ਫੂਡ ਡਰਾਈਵ ਚੱਲਣੀ ਸੀ, ਇਹਦੇ ਵਿੱਚ ਕਿੰਨੇ ਐਕਸਟਰਾ ਘੰਟੇ ਜਿਹੜੇ ਇਹਨੂੰ ਵਲੰਟੀਅਰ ਕਰਨੇ ਪਏ, ਪਰ ਉਹ ਸ਼ੌਂਕ ਦੇ ਨਾਲ ਵਲੰਟੀਅਰ ਕਰਦੀ ਆ। ਸੋ ਇਸ ਕਰਕੇ ਜਿਹੜੀ ਇਹਨੇ ਮਿਹਨਤ ਕੀਤੀ ਆ, ਇਹਦੀ ਮਿਹਨਤ ਦਾ ਇਹ ਖਜ਼ਾਨਾ ਵਾ। ਅੱਜ ਸਾਡੀਆਂ ਸਾਰੀਆਂ ਫੂਡ ਬੈਂਕਾਂ ਜਿੰਨੀਆਂ ਵੀ ਨੇ ਉਹਨਾਂ ਦੇ ਵਿੱਚ ਜਿਹੜੀ ਨੂਰ ਸੰਧੂ ਆ ਇਹ ਐਜ ਏ ਮੈਨੇਜਰ ਜਿਹੜਾ ਕੰਮ ਕਰੂਗੀ ਤੇ ਅੱਜ ਤੋਂ ਇਹਦੀ ਪੋਸਟਿੰਗ ਹੋ ਰਹੀ ਆ ਤੇ ਕੰਗ੍ਰੈਚੁਲੇਸ਼ਨ। ਸਰੀ ਦੇ 68 ਐਵਨਿਊ ਵਿਖੇ ਲਗਾਏ ਗਏ ਇਸ ਫੂਡ ਡਰਾਈਵ ਦੇ ਦੌਰਾਨ ਆਮ ਲੋਕਾਂ ਦੀ ਵੀ ਪੂਰੀ ਦਿਨ ਚਹਿਲ ਪਹਿਲ ਰਹੀ ਅਤੇ ਸ਼ਹਿਰ ਦੇ ਦਾਨੀ ਲੋਕ ਆਪੋ ਆਪਣੀ ਸਮਰੱਥਾ ਦੇ ਮੁਤਾਬਕ ਮਨੁੱਖੀ ਸੇਵਾ ਦੇ ਇਸ ਕਾਰਜ ਦੇ ਵਿੱਚ ਆਪਣਾ ਯੋਗਦਾਨ ਵੀ ਪਾਉਂਦੇ ਨਜ਼ਰ ਆਏ। ਉਧਰ ਸਨਮਾਨ ਤੋਂ ਬਾਅਦ ਡਗ ਮੈਕਲਮ ਜਿਵੇਂ ਹੀ ਸਟੇਜ ਤੋਂ ਹੇਠਾਂ ਉਤਰੇ ਤਾਂ ਸਾਡੇ ਸਾਂਝਾ ਟੀਵੀ ਕੈਨੇਡਾ ਦੀ ਮੈਨੇਜਰ ਸੁਖੀ ਕੌਰ ਨੇ ਵੀ ਉਹਨਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਬਿਨਾਂ ਕਿਸੇ ਸਵਾਰਥ ਭਾਵਨਾ ਦੇ ਸ਼ੁਰੂ ਹੋਏ ਇਸ ਵੱਡੇ ਕਾਰਜ ਨੂੰ ਲੈ ਕੇ ਡਗ ਕਾਫੀ ਉਤਸ਼ਾਹਿਤ ਦਿਖੇ। ਡਗ ਦਾ ਕਹਿਣਾ ਸੀ ਕਿ ਸੇਵਾ ਤੋਂ ਵੱਡਾ ਕੋਈ ਕਾਰਜ ਨਹੀਂ ਹੋ ਸਕਦਾ ਅਤੇ ਅੱਜ ਦੇ ਜ਼ਮਾਨੇ ਵਿੱਚ ਇਹ ਇੱਕ ਵੱਡਾ ਬਲੀਦਾਨ ਹੈ। ਡਗ ਦਾ ਕਹਿਣਾ ਸੀ ਕਿ ਉਹਨਾਂ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਇਸ ਤਰ੍ਹਾਂ ਦੀ ਸੇਵਾ ਹੋ ਸਕਦੀ ਹੈ। Well, happy Canada Day. I just came from another Canada Day celebration, and it's so great to live in such a beautiful country, and on top of that to live in a great city like Surrey that's just reflects, I think, all the traditions, all the cultures of Canada right here in the city of Surrey, and also Surrey is a really good example how we can all live together and enjoy each other, learn from each other, and if we all just listen to each other, it'll be a far better world. And I think that's what you see in Surrey. We do listen to each other. Yes. We work with each other, and the Guru Nanak Food Bank's a really good example of that, of working in the community and collecting food for people that really need it. I think when you look at people and they got to have nourishment to survive. It's an ingredient that you have to have. Mm-hmm. And all the volunteers in the Guru Nanak Bank that collect food, it's just unbelievable to me. And I've been mayor off and on for 18 years. I've never seen the type of volunteerism and the collection of food, to what's happening today. And I saw a graph of how it started a few years ago. Correct. And it went straight up just about, and it's going to keep going straight up because there's so much giving in our community. And we are so very proud of that. Let's talk a little bit more about the fact that it's a non-profit organization and, the recognition that non-profit organizations get within the city of Surrey. How are you seeing that change in the future? Well,
I think it's a huge nonprofit. I've been involved myself personally in a lot of nonprofits over my lifetime and working, helping communities in different areas. And I think the strength, I look at nonprofits as Surrey. If you look at Surrey as a fabric, then the nonprofits that are working are the threads in that fabric that keep it together and make it strong. Yes. Without them, we wouldn't have a strong city. And so the nonprofits, very much like the Guru Nanak Food Bank, those are the threads that keep our community strong. Guru Nanak Food Bank has grown a lot in the last 2 years, and you see today one of their annual food bank drives, and you see the amount of donations that have poured in from the community. Now, obviously, to store this, the surplus is obviously a problem because, there's lack of room, lack of space, lack of funds for this because it is non-profit. So what is something that you as a mayor, Doug McCallum, that kind of helps vows to the South Asian community that you can maybe help us along with? Well, they've indicated that they've grown out of the space that they have. And, Yes. and I committed today that we'll find a lot bigger space for them in That is Surrey. great news. We do have access to looking around to find some warehouses or something that has good access for trucks because it comes in truckloads. It does, and you saw the skids, right? You saw that. I saw Yes, that. yes. I couldn't believe it. Great. 3 trucks came in just in about a half an hour when I was talking. And it started since 10 a.m. this morning. Right. And we still have a few hours to go. Yeah. So this is just one day. And if you think about the amount of the food and perishables that we get daily. Yeah, it's unbelievable. It's all stacked right here. Just some of it. So we'll find them a space very shortly. I'll give it out to our people to find a lot bigger space for them so that they can continue on. And when you give bigger space, of course, I think you'll find more people will start to give even more food, and it'll grow a lot bigger. So that's our commitment. We'll find the bigger space for them. ਫੂਡ ਡਰਾਈਵ ਨੂੰ ਹੁਲਾਰਾ ਦੇਣ ਅਤੇ ਇਸ ਸੇਵਾ ਦੇ ਕਾਰਜ ਨੂੰ ਵੇਖਣ ਲਈ ਖਾਸ ਤੌਰ ਦੇ ਉੱਤੇ ਪਹੁੰਚੇ ਸਰੀ ਨਗਰ ਕੌਂਸਲ ਦੇ ਕਈ ਕੌਂਸਲਰਾਂ ਦੇ ਨਾਲ ਵੀ ਸੁਖੀ ਕੌਰ ਨੇ ਗੱਲਬਾਤ ਕੀਤੀ। ਸਰੀ ਦੇ ਕੌਂਸਲਰਾਂ ਦਾ ਵੀ ਮੰਨਣਾ ਸੀ ਕਿ ਇਸ ਤੋਂ ਵੱਧ ਕੋਈ ਸੇਵਾ ਦਾ ਕੰਮ ਨਹੀਂ ਹੋ ਸਕਦਾ। ਬਿਨਾਂ ਕਿਸੇ ਮੁਨਾਫੇ ਤੋਂ ਦੂਜਿਆਂ ਦੇ ਲਈ ਭੋਜਨ ਇਕੱਠਾ ਕਰਨਾ ਅਤੇ ਵੰਡਣਾ ਸੱਚਮੁੱਚ ਮਹਾਨ ਕੰਮ ਹੈ। I'm Councillor Doug Elford, the other Doug that's running for City Council. There's lots of Dougs in this council, isn't there? And I've been living in Newton where I raised 4 sons for many, many years, over 30, 35 years. And I still live in Newton, and I'm a proud Newton resident, as I like to say. And so I'm really looking forward to another opportunity to carry on a lot of the work that we've started as council, and looking forward to now that we're back from the pandemic, meeting people. This is most important, Yes, is getting out and talking to people and meeting people. That face-to-face conversations, the vibes are completely different. Whereas, we were doing it over Zoom, we were doing it over phones and emails. But now I find that, the production will be more now that we're able to meet in person like we have today. Exactly. And we're talking about people that have a lot of mental health issues and been locked up in their houses for years. And it's an opportunity for us to help and be able to reach out to these people like face to face, and I think it's really, really critically important as we evolve out of COVID and move forward. And I mean, there's always going to be road bumps, and we see, sometimes the good doesn't get recognized as much as the bad does. If there's a pothole, it doesn't get fixed, and it's winter. Oh, the city is Surrey. Oh, the city is Surrey. But I think we don't credit the good things that have been done. And today especially, Mayor Doug McCallum has pledged to find a bigger warehouse, a bigger place for Guru Nanak Food Bank, to hold its perishables. And that's huge to come and say that and to help that, because you know what, we need those spaces. We need to help feed the needy. We need to help get that food out, get those things that they require in the community, because we have the funds available within our community, as you can see with all the pallets that are sitting here. People are more than willing to donate, but they just don't know where to go, what nonprofit organization to approach, just because they haven't been given that platform. And that is something I'm so glad that City of Surrey
is deciding to, you know what, we're gonna team up with them and we're gonna help make this possible. Yes, certainly. In my time with Mayor McCallum on council, we've delivered on everything we promised. One of the very few councils that has. There's nothing out there that we haven't accomplished. So we said we promised. So when I know with him, when he makes a promise, he delivers, and it's critically important, particularly your organization. And I have a story that goes back many years ago. I had a friend who had hit rock bottom, and he was starving to death. The Gurdwara fed him. Wow. And he tells me the story. He's back on his feet, and he's a Caucasian, and he says, you know, they took him in with open arms, no questions asked, and fed him. And here you are, you know, you're incredibly expanded to this point. You're you know, you don't get enough press for. They don't get enough press for dealing with the disasters, the floods, and the fires. But this is like a 24/7 operation. And it's driven by volunteers. Yes. Which is like incredible, like to get that kind of dedication, right? And I just admire it so much because it's needed out there. And as a councillor, we have to support groups like this because well, it just makes sense, right? So we're here to support everything that they're doing and moving forward. Great. ਕੈਨੇਡਾ ਡੇ ਮੌਕੇ ਗੁਰੂ ਨਾਨਕ ਫੂਡ ਬੈਂਕ ਨੇ ਪੂਰੇ ਕੈਨੇਡਾ ਦੇ ਫੂਡ ਰੈਕਟ ਨੂੰ ਤੋੜਨ ਦਾ ਜੋ ਟੀਚਾ ਮਿੱਥਿਆ ਸੀ ਉਹ ਟੀਚਾ ਤੈਅ ਸਮੇਂ ਤੋਂ ਕਈ ਘੰਟਿਆਂ ਪਹਿਲਾਂ ਹੀ ਪੂਰਾ ਕਰ ਲਿਆ ਗਿਆ। ਇਸ ਟੀਚੇ ਨੂੰ ਪੂਰਾ ਕਰਨ ਦੇ ਵਿੱਚ ਪੰਜਾਬੀ ਭਾਈਚਾਰੇ ਤੋਂ ਇਲਾਵਾ ਬਾਕੀ ਵਰਗਾਂ ਨੇ ਵੀ ਆਪਣਾ ਦਿਲੋਂ ਸਹਿਯੋਗ ਦਿੱਤਾ। FYI ਮੀਡੀਆ ਗਰੁੱਪ ਅਤੇ ਸਾਂਝਾ ਟੀਵੀ ਦੇ ਡਾਇਰੈਕਟਰ ਬਿਲ ਸੰਧੂ ਨੇ ਵੀ ਆਪਣੀ ਸਾਂਝ ਦੇ ਲਈ ਖੁਦ ਨੂੰ ਵਡਭਾਗਾ ਦੱਸਿਆ। ਉਹਨਾਂ ਕਿਹਾ ਕਿ ਵਾਹਿਗੁਰੂ ਦੀ ਮਿਹਰ ਦੇ ਨਾਲ ਹੀ ਸਾਨੂੰ ਇਹ ਮਾਣ ਮਿਲਿਆ। ਇਹ ਸਭ ਵਾਹਿਗੁਰੂ ਦੀ ਵਡਿਆਈ ਹੈ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਤਾਂ ਬੜੀ ਖੁਸ਼ੀ ਹੁੰਦੀ ਆ, ਪਰ ਇੱਕ ਇਹ ਵੀ ਆ ਕਿ ਜਦੋਂ ਤੁਸੀਂ ਇੱਥੇ ਆ ਜਾਂਦੇ ਨਾ ਕਦੀ ਨੈਗੇਟਿਵਿਟੀ ਆਉਂਦੀ ਨਹੀਂ। ਜਦੋਂ ਬਾਬਾ ਜੀ ਨੇ ਕਿਹਾ ਵੀ ਰੈਕਟ ਤੋੜਨਾ ਆ, ਇਹ ਸੋਚਣ ਦੀ ਬਜਾਏ ਟੁੱਟ ਜਾਊਗਾ ਕਿ ਨਹੀਂ ਟੁੱਟ ਜਾਊਗਾ, ਇਹ ਹੋ ਗਿਆ ਨਹੀਂ, ਇਹ ਤਾਂ ਟੁੱਟ ਗਿਆ ਹੁਣੇ। ਸੋ ਪਰਮਾਤਮਾ ਦੀ ਇੰਨੀ ਕੁ ਕਿਰਪਾ ਹੈ। ਔਰ ਇੱਕ ਚੀਜ਼ ਮੈਂ ਆਪਣੇ ਬਿਜ਼ਨਸਮੈਨਾਂ ਨੂੰ ਵੀ ਕਹਿਣਾ ਚਾਹੂੰਗਾ, ਮੈਂ ਨਾ ਆਪਣੀ ਜ਼ਿੰਦਗੀ ਦਾ ਤਜਰਬਾ ਆ, ਸਾਡੀ ਕਮਿਊਨਿਟੀ ਹੈ ਨਾ, ਜੇ ਤੁਸੀਂ ਇਦਾਂ ਦੇ ਚੰਗੇ ਕੰਮਾਂ 'ਚ ਖੜਦੇ ਆ ਤਾਂ ਤੁਹਾਡੀ ਕਮਿਊਨਿਟੀ ਤੁਹਾਡਾ ਇੰਨਾ ਕੁ ਸਾਥ ਦਿੰਦੀ ਆ, ਤੁਹਾਨੂੰ ਕਿਸੇ ਟੀਵੀ ਕਿਸੇ ਰੇਡੀਓ ਤੇ ਐਡ ਕਰਨ ਦੀ ਲੋੜ ਹੀ ਨਹੀਂ। ਜਦੋਂ ਤੁਸੀਂ ਕਮਿਊਨਿਟੀ ਨਾਲ ਖੜਦੇ ਆ ਨਾ ਤੇ ਉਹ ਤੁਹਾਡੇ ਨਾਲ ਆਪੇ ਹੀ ਖੜਦੀ ਆ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਆ ਕਿ ਅਸੀਂ ਇਹਨਾਂ ਨੂੰ ਬਿਜ਼ਨਸ ਦਿੰਦੇ ਆ, ਅਸੀਂ ਇਹਨਾਂ ਨੂੰ ਕਮਾਈ ਕਰਦੇ ਆ, ਉਹਦੇ ਵਿੱਚੋਂ ਜਿਹੜੇ ਅਸੀਂ 4 ਪੈਸੇ ਕੱਢ ਕੇ ਕਿਤੇ ਅਸੀਂ ਦਾਨ ਕਰਦੇ ਆ, ਉਹਨਾਂ ਵਿੱਚ ਉਹਨਾਂ ਦਾ ਵੀ ਓਨਾ ਹੀ ਹੱਕ ਹੁੰਦਾ, ਉਹਨਾਂ ਦਾ ਵੀ ਓਨਾ ਹੀ ਹੱਥ ਹੁੰਦਾ ਆ ਜਿਹੜੇ ਸਾਨੂੰ ਪੈਸੇ ਦਿੰਦੇ ਆ, ਜਿਨ੍ਹਾਂ ਦੇ ਵਿੱਚੋਂ ਅਸੀਂ ਕੱਢਦੇ ਆ, ਨਹੀਂ ਤਾਂ ਅਸੀਂ ਕਿੱਥੋਂ ਲਿਆ ਕੇ ਦੇ ਸਕਦੇ ਆ। ਸੋ ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ। ਇੱਥੇ ਸਾਂਝਾ ਟੀਵੀ ਵੱਲੋਂ ਮੈਂ ਸਾਰੀ ਟੀਮ ਜਿਹੜੀ ਕਿ ਕਦੇ ਵੀ ਗੁਰੂ ਘਰ ਦਾ ਕੰਮ ਹੋਵੇ ਤਾਂ ਮੇਰੇ ਨਾਲੋਂ ਵੱਧ ਉਹਨਾਂ ਨੂੰ ਚਾਅ ਚੜਿਆ ਹੁੰਦਾ ਆ। HNR ਵੀਡੀਓ ਤੋਂ ਬੱਲ ਤੇ ਰੂਬੀ ਹੁਣੀ ਜਿਹੜੇ ਕਿ ਇੱਕ ਦਿਨ ਪਹਿਲਾਂ ਹੀ ਲੱਗ ਪੈਂਦੇ ਆ। ਸੋ ਤੁਸੀਂ ਨੋਟਿਸ ਵੀ ਸਾਰਿਆਂ ਨੇ ਕੀਤਾ ਹੋਣਾ, ਮੇਰੇ ਨੂੰ ਵੀ ਘੰਟਾ 2 ਘੰਟੇ ਪਹਿਲਾਂ ਹੀ ਇੱਥੇ ਆਏ ਸੀਗੇ। ਔਰ ਜਦੋਂ ਤੁਹਾਡੇ ਨਾਲ ਇਦਾਂ ਦੇ ਯਾਰ ਦੋਸਤ ਮਿਲ ਜਾਣ, ਇਦਾਂ ਦੇ ਤੁਹਾਡੇ EMPLOYEES ਮਿਲ ਜਾਣ, ਔਰ ਇਦਾਂ ਤੁਹਾਨੂੰ ਸੁਸਾਇਟੀ ਮਿਲ ਜਾਵੇ ਪਿਆਰ ਕਰਨ ਵਾਲੀ, ਤੇ ਤੁਹਾਨੂੰ ਕੰਮ ਕਰਦਿਆਂ ਨੂੰ ਪਤਾ ਵੀ ਨਹੀਂ ਲੱਗਦਾ ਵੀ ਕਦੋਂ ਦਿਨ ਚੜਿਆ ਸੀ ਤੇ ਕਦੋਂ ਮੁੱਕ ਗਿਆ। ਔਰ ਮੈਂ ਬਹੁਤ ਲੱਕੀ ਆ, ਮੈਨੂੰ ਆ ਜਿਹੜਾ ਪਰਿਵਾਰ ਮਿਲਿਆ ਆ। ਔਰ ਜਦੋਂ ਤੁਸੀਂ ਪਰਿਵਾਰ 'ਚ ਬਹਿੰਦੇ ਆ, ਜਿਹੜੀ ਤੁਹਾਨੂੰ ਸ਼ਾਂਤੀ ਮਿਲਦੀ ਆ, ਜਿਹੜਾ ਤੁਹਾਡਾ ਮਨ ਖੁਸ਼ ਹੁੰਦਾ ਆ, ਉਹਦੀ ਕੋਈ ਰੀਸ ਨਹੀਂ ਹੈਗੀ। ਔਰ ਮੇਰਾ ਸਿਰ ਝੁਕਦਾ ਆ ਕਿ ਪਰਮਾਤਮਾ ਨੇ ਮੈਨੂੰ ਇਸ ਕਾਬਿਲ ਬਣਾਇਆ ਕਿ ਮੈਂ ਇਸ ਪਰਿਵਾਰ ਦਾ ਹਿੱਸਾ ਬਣ ਸਕਾਂ, ਨਹੀਂ ਤਾਂ ਮੇਰੇ ਵਰਗੇ ਨਜਾਇਜ਼ ਜਿਹੜੇ ਸੜਕਾਂ ਤੇ ਰੁਲੇ ਫਿਰਦੇ ਆ। ਔਰ ਉਸ ਪਰਮਾਤਮਾ ਦੀ ਕਿਰਪਾ ਹੈ। ਔਰ ਮੈਂ ਬਹੁਤ ਧੰਨਵਾਦੀ ਹਾਂ ਬਾਬਾ ਜੀ ਦਾ, ਨਰਿੰਦਰਪਾਲ ਸਿੰਘ ਮਾਨਾ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝ ਕੇ ਆਪਣੀ ਟੀਮ ਦਾ ਹਿੱਸਾ ਬਣਾਇਆ। ਔਰ ਪਰਮਾਤਮਾ ਕਰੇ ਇਹ ਟੀਮ ਇਦਾਂ ਹੀ ਚੱਲਦੀ ਰਹੇ। ਔਰ ਜਿੱਦਾਂ ਗੁਰੂ ਦਾ ਨਾਂ ਆ, ਉਹਨੂੰ ਅਸੀਂ ਕੌਣ ਉੱਚਾ ਕਰਨ ਵਾਲੇ ਆ, ਉਹ ਗੁਰੂ ਦੇ ਨਾਂ ਨਾਲ ਜੁੜ ਕੇ ਅਸੀਂ ਉੱਚੇ ਹੁੰਦੇ ਆ। ਸੋ ਇਹ ਸੋਚ ਹੀ ਇੰਨੀ ਵਧੀਆ ਆ ਕਿ ਜਿਹਦੇ ਨਾਲ ਲੱਗ ਕੇ ਅਸੀਂ ਨਹੀਂ ਇਹ ਕਹਿ ਸਕਦੇ ਕਿ ਅਸੀਂ ਲੱਗੇ ਤਾਂ ਇਹ ਚੱਲਿਆ, ਅਸੀਂ ਇਹ ਕਹਿ ਸਕਦੇ ਹਾਂ ਅਸੀਂ ਇਹਨਾਂ ਜੁੜੇ ਤੇ ਰੱਬ ਨੇ ਸਾਨੂੰ ਵੀ ਤਰੱਕੀਆਂ ਬਖਸ਼ੀਆਂ। ਸਰੀ ਦੇ ਵਿੱਚ ਗੁਰੂ ਨਾਨਕ ਫੂਡ ਬੈਂਕ ਨੇ ਜੋ ਮੈਗਾ ਫੂਡ ਡਰਾਈਵ ਚਲਾਇਆ, ਉਸ ਵਿੱਚ ਪੂਰੇ ਕੈਨੇਡਾ ਦੇ 119 ਟਨ ਦੇ ਫੂਡ ਰੈਕਟ ਤੇ ਰਿਕਾਰਡ ਨੂੰ ਤੋੜ ਕੇ 140 ਟਨ ਖਾਣ ਪੀਣ ਵਾਲੀਆਂ ਵਸਤੂਆਂ ਇਕੱਠੀਆਂ ਕੀਤੀਆਂ ਗਈਆਂ। ਇਸ ਰਿਕਾਰਡ ਨੂੰ ਹਾਸਲ ਕਰਨ ਦੇ ਵਿੱਚ ਸਰੀ ਦੀ ਨਗਰ ਕੌਂਸਲ ਦਾ ਵੀ ਪੂਰਾ ਯੋਗਦਾਨ ਰਿਹਾ। ਫੂਡ ਬੈਂਕ ਮੁਖੀ ਗਿਆਨੀ ਨਰਿੰਦਰ ਸਿੰਘ ਜੀ ਨੇ ਸਾਰੇ ਮੈਂਬਰਾਂ ਨੂੰ ਇਸ ਨਵੇਂ ਰਿਕਾਰਡ ਨੂੰ ਬਣਾਉਣ ਦੇ ਲਈ ਵਧਾਈ ਦਿੱਤੀ ਅਤੇ ਅੱਗੇ ਹੋਰ ਵੀ ਤਨਦੇਹੀ ਦੇ ਨਾਲ ਕੰਮ ਕਰਨ ਦਾ ਸੰਕਲਪ ਵੀ ਦੁਹਰਾਇਆ। ਫੂਡ ਡਰਾਈਵ ਦੇ ਦੌਰਾਨ ਗੁਰੂ ਨਾਨਕ ਫੂਡ ਬੈਂਕ ਨੇ 140 ਟਨ ਅਨਾਜ ਵਸਤੂਆਂ ਇਕੱਠੀਆਂ ਕਰਕੇ ਪੂਰੇ ਕੈਨੇਡਾ ਦਾ ਰਿਕਾਰਡ ਤੋੜ ਦਿੱਤਾ ਹੈ।
ਕੈਨੇਡਾ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਅਜਿਹਾ ਹੋਇਆ ਜਦੋਂ ਕਿਸੇ ਇੱਕ ਸੰਸਥਾ ਨੇ ਹੀ ਇੰਨੇ ਵੱਡੇ ਪੱਧਰ ਤੇ ਕੈਂਪੇਨ ਚਲਾ ਕੇ 140 ਟਨ ਖਾਣ ਪੀਣ ਦੀਆਂ ਵਸਤੂਆਂ ਨੂੰ ਇਕੱਠਾ ਕੀਤਾ ਹੋਵੇ। ਇਸ ਮੌਕੇ ਫੂਡ ਬੈਂਕ ਦੇ ਮੁਖੀ ਗਿਆਨੀ ਨਰਿੰਦਰ ਸਿੰਘ ਜੀ ਨੇ 119 ਟਨ ਅਨਾਜ ਦਾ ਰੈਕਟ ਬ੍ਰੇਕ ਕਰਨ ਲਈ पूरी कम्यूनिटी वास्ते बहुत माण वाली गल आ, बहुत खुशी की गल आ। इसलिए पूरी कम्यूनिटी बधाई दी पात्र आ। पूरी कम्यूनिटी नूं बहुत बहुत बधाई दिंदे आ। जिहड़ा साडे लई शब्द वरतिया जांदा गुरु नानक नाम लेवा सिखां वास्ते कि सिख डोनेशन वास्ते मददगार बन के किते भी कोई आफत आई होवे उत्थे भी मोहरे खड़े हुंदे आ। लंगर दियां ਜਿਹੜੀਆਂ ਮਿਸਾਲਾਂ ਨੇ ਉਹ ਇੱਥੋਂ ਦੇ ਜਿਹੜਾ ਜੱਜ ਨੇ ਉਹ ਵੀ ਦੇ ਰਹੇ ਨੇ। ਇੱਕ ਚੋਰ ਨੂੰ ਪੁੱਛਦੇ ਨੇ ਵੀ ਤੂੰ ਚੋਰੀ ਕਿਉਂ ਕੀਤੀ, ਉਹ ਕਹਿੰਦਾ ਮੈਨੂੰ ਭੁੱਖ ਲੱਗੀ ਸੀ। ਫਿਰ ਉਹ ਕਹਿੰਦੇ ਜੇ ਤੈਨੂੰ ਭੁੱਖ ਲੱਗੀ ਸੀ ਚੋਰੀ ਕਿਉਂ ਕੀਤੀ, ਤੂੰ ਗੁਰਦੁਆਰੇ ਜਾਣਾ ਸੀ। ਜੋ ਇਹੋ ਜਿਹੀਆਂ ਮਿਸਾਲਾਂ ਮਿਲਦੀਆਂ ਨੇ। ਔਰ ਕੈਨੇਡਾ ਦੇ ਵਿੱਚ ਜਿਹੜੀ ਫੂਡ ਡਰਾਈਵ ਕੀਤੀ ਜਾਂਦੀ ਆ, ਕੋਈ ਵੀ ਜਿਹੜਾ ਰੈਕਡ ਸੀ ਕੈਨੇਡਾ ਦਾ, ਉਹ 119 ਟਨ ਜਿਹੜਾ ਫੂਡ ਇੱਕ ਫੂਡ ਡਰਾਈਵ ਦੇ ਵਿੱਚ ਇਕੱਤਰ ਕੀਤਾ ਗਿਆ ਵੱਖ-ਵੱਖ ਥਾਵਾਂ ਤੋਂ। ਸੁਸਾਇਟੀਜ਼ ਨੇ 24 ਘੰਟੇ ਦੇ ਵਿੱਚ ਉਹਨਾਂ ਦਾ ਰੈਕਡ ਬਣਾਇਆ ਸੀ 119 ਟਨ ਦਾ। ਔਰ ਅਸੀਂ ਇਹ ਟੀਚਾ ਮਿੱਥ ਕੇ ਫੂਡ ਡਰਾਈਵ ਜਿਹੜੀ ਅੱਜ ਦੀ ਕੀਤੀ ਸੀ ਕੈਨੇਡਾ ਡੇ ਤੇ ਗੁਰੂ ਨਾਨਕ ਫੂਡ ਬੈਂਕ ਵਾਸਤੇ। ਔਰ ਇਹ ਜਿਹੜੀ ਫੂਡ ਬੈਂਕ ਦੀ ਡਰਾਈਵ ਹੋਈ ਆ ਅੱਜ ਇੱਕੋ ਹੀ ਥਾਂ ਤੇ ਸਾਡਾ 7 ਵਜੇ ਤੱਕ ਦਾ ਸਮਾਂ ਸੀ, ਪਰ ਇਸ ਟਾਈਮ ਅਜੇ 6 ਵਜੇ ਨੇ। 6 ਵਜੇ ਤੱਕ ਅਸੀਂ 140 ਟਨ ਫੂਡ ਜਿਹੜਾ ਵਾ ਉਹ ਇਕੱਠਾ ਕਰ ਦਿੱਤਾ ਜੀ। ਜਿਹੜਾ ਸਾਡਾ ਟੀਚਾ ਸੀ ਇਹ ਬੀਟ ਕਰਨ ਵਾਸਤੇ ਜਿਹੜੇ ਰੈਕਡ ਨੂੰ, ਉਹ ਸੀ 120 ਟਨ, ਕਿਉਂਕਿ 119 ਟਨ ਦਾ ਪਹਿਲਾਂ ਜਿਹੜਾ ਰੈਕਡ ਆ ਤੇ 120 ਟਨ ਅਸੀਂ ਕਰਕੇ ਤੇ ਇਹ ਰੈਕਡ ਨੂੰ ਅਸੀਂ ਬੀਟ ਕਰਨਾ ਸੀ। ਪਰ ਅਸੀਂ 120 ਦੀ ਬਜਾਏ 140 ਟਨ ਜਿਹੜਾ ਹੁਣ ਤੱਕ ਕਰ ਚੁੱਕੇ ਆ। ਤੇ ਅਜੇ ਵੀ ਜਿਹੜੀ ਸੰਗਤ ਹੈ ਉਹ ਜਿਹੜੀ ਗਰੋਸਰੀ ਆ ਡੋਨੇਸ਼ਨ ਜਿਹੜੀ ਆ ਉਹ ਲਿਆ ਰਹੀ ਆ। ਇਹ ਜਿਹੜਾ ਅਸੀਂ ਟੀਚਾ ਸਰ ਕੀਤਾ ਅੱਜ ਗੁਰੂ ਨਾਨਕ ਫੂਡ ਬੈਂਕ ਨੇ, ਪੂਰੀ ਸਿੱਖ ਸੰਗਤ ਨੇ, ਇਹਦੇ ਲਈ ਸਾਰੀ ਕਮਿਊਨਿਟੀ ਨੂੰ ਵਧਾਈ ਦੇਣਾ ਜੀ। ਇਹਦੇ ਨਾਲ ਨਾਲ ਜਿਹੜਾ ਸਵੇਰੇ ਕਨੈਕਟ FM ਰੇਡੀਓ ਸਾਡੇ ਨਾਲ ਲਾਈਵ ਔਨ ਲੋਕੇਸ਼ਨ ਰਹੇ ਆ, ਰੇਡੀਓ ਇੰਡੀਆ ਸਾਡੇ ਨਾਲ ਲਾਈਵ ਔਨ ਲੋਕੇਸ਼ਨ ਰਹੇ ਆ। ਔਰ ਅੱਜ ਸਵੇਰ ਤੋਂ ਲੈ ਕੇ ਅਜੇ 7 ਵਜੇ ਤੱਕ ਇਸੇ ਤਰ੍ਹਾਂ ਸਾਂਝਾ ਟੀਵੀ ਸਾਡੇ ਨਾਲ ਲਾਈਵ ਔਨ ਲੋਕੇਸ਼ਨ ਆ। ਇਹਨਾਂ ਸਾਰੇ ਅਦਾਰਿਆਂ ਨੂੰ, ਸਾਰੇ ਮੀਡੀਏ ਨੂੰ, ਇਸ ਨੂੰ ਅਸੀਂ ਬਹੁਤ ਬਹੁਤ ਵਧਾਈ ਪੇਸ਼ ਕਰਦੇ ਹਾਂ। ਪਿਛਲੇ ਸਾਲ ਬ੍ਰਿਟਿਸ਼ ਕੋਲੰਬੀਆ ਦੇ ਕਈ ਇਲਾਕਿਆਂ ਦੇ ਵਿੱਚ ਜਦੋਂ ਭਿਆਨਕ ਹੜ੍ਹ ਵਰਗੇ ਹਾਲਾਤ ਬਣੇ ਤਾਂ ਗੁਰੂ ਨਾਨਕ ਬੈਂਕ ਪੀੜਤ ਪਰਿਵਾਰ ਦੀ ਮਦਦ ਲਈ ਸਭ ਤੋਂ ਮੂਹਰੇ ਰਿਹਾ। ਪੀੜਤਾਂ ਦੇ ਲਈ ਸੇਵਾ ਦਾ ਜੋ ਕੰਮ ਕੀਤਾ ਗਿਆ ਉਸ ਦੀ ਸ਼ਲਾਘਾ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਵੀ ਸੁਣਨ ਨੂੰ ਮਿਲੀ। ਇਹੀ ਕਾਰਨ ਸੀ ਕਿ ਖੁਦ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੀ ਗੁਰੂ ਨਾਨਕ ਫੂਡ ਬੈਂਕ ਦੇ ਸਟੋਰ ਵਿੱਚ ਪਹੁੰਚੇ ਅਤੇ ਉਹਨਾਂ ਇਸ ਮਹਾਨ ਕਾਰਜ ਨੂੰ ਚਲਾਉਣ ਲਈ ਸਾਰੇ ਮੈਂਬਰਾਂ ਦੀ ਸ਼ਲਾਘਾ ਕੀਤੀ। ਫਿਲਹਾਲ ਗੁਰੂ ਨਾਨਕ ਫੂਡ ਬੈਂਕ ਆਪਣੇ ਆਪ ਦੇ ਵਿੱਚ ਸੇਵਾ ਦੀ ਇੱਕ ਲਾਮਿਸਾਲ ਉਦਾਹਰਨ ਬਣ ਚੁੱਕਿਆ ਹੈ ਅਤੇ ਹਰ ਸਾਲ ਲੱਖਾਂ ਲੋਕਾਂ ਦਾ ਦਰਦ ਵੰਡ ਕੇ ਉਹ ਪੂਰੀ ਦੁਨੀਆ ਨੂੰ ਮਨੁੱਖਤਾ ਦੀ ਭਲਾਈ ਦਾ ਸੁਨੇਹਾ ਵੀ ਦੇ ਰਿਹਾ ਹੈ। ਸਾਲ 2020 ਦੇ ਦੌਰਾਨ ਕੈਨੇਡਾ ਦੇ ਅੰਦਰ ਸਿੱਖਾਂ ਦੇ ਇਸ ਪਹਿਲੇ ਗੁਰੂ ਨਾਨਕ ਫੂਡ ਬੈਂਕ ਦੀ ਸ਼ੁਰੂਆਤ ਹੋਈ ਸੀ। ਸੇਵਾ ਦੀ ਅਦੁੱਤੀ ਮਿਸਾਲ ਬਣ ਚੁੱਕਿਆ ਇਹ ਬੈਂਕ ਪਿਛਲੇ ਕਈ ਸਾਲਾਂ ਤੋਂ ਹਰ ਮਹੀਨੇ ਹਜ਼ਾਰਾਂ ਜ਼ਰੂਰਤਮੰਦ ਪਰਿਵਾਰਾਂ ਨੂੰ ਮੁਫਤ ਰਾਸ਼ਨ ਮੁਹੱਈਆ ਕਰਵਾ ਰਿਹਾ ਹੈ। ਪਿਛਲੇ ਸਾਲ ਨਵੰਬਰ ਮਹੀਨੇ ਦੇ ਦੌਰਾਨ ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਤਾਂ ਉਸ ਵੇਲੇ ਬੇਸਹਾਰਾ ਲੋਕਾਂ ਦੀ ਮਦਦ ਲਈ ਗੁਰੂ ਨਾਨਕ ਫੂਡ ਬੈਂਕ ਨੇ ਹੀ ਮੋਹਰੀ ਹੋ ਕੇ ਪਹਿਲ ਕੀਤੀ। ਪੀੜਤਾਂ ਤੱਕ ਸਰਕਾਰੀ ਮਦਦ ਪਹੁੰਚਾਉਣ ਤੋਂ ਪਹਿਲਾਂ ਹੀ ਗੁਰੂ ਨਾਨਕ ਫੂਡ ਬੈਂਕ ਨੇ ਰਾਸ਼ਨ ਸਮੱਗਰੀ ਅਤੇ ਰਹਿਣ ਬਸੇਰਿਆਂ ਦਾ ਪ੍ਰਬੰਧ ਕੀਤਾ। ਗੁਰੂ ਨਾਨਕ ਫੂਡ ਬੈਂਕ ਵੱਲੋਂ ਕੀਤੇ ਗਏ ਇਹਨਾਂ ਕੰਮਾਂ ਦੀ ਸ਼ਲਾਘਾ ਖੁਦ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੈਨੇਡਾ ਦੀ ਸੰਸਦ ਵਿੱਚ ਕੀਤੀ ਸੀ। ਇਸ ਤੋਂ ਬਾਅਦ ਖੁਦ ਜਸਟਿਨ ਟਰੂਡੋ ਗੁਰੂ ਨਾਨਕ ਫੂਡ ਬੈਂਕ ਦੇ ਸਟੋਰ ਵਿੱਚ ਪਹੁੰਚੇ ਅਤੇ ਉਹਨਾਂ ਸੰਸਥਾ ਵੱਲੋਂ ਕੀਤੇ ਜਾ ਰਹੇ ਨੇਕ ਉਪਰਾਲਿਆਂ ਦੀ ਸ਼ਲਾਘਾ ਕੀਤੀ। ਗੁਰਬਾਣੀ ਦੇ ਵਿੱਚ ਪਹਿਲੀ ਪਾਤਸ਼ਾਹੀ ਜੀ ਦਾ ਇੱਕ ਸ਼ਬਦ ਅੰਕਿਤ ਹੈ ਜਿਸ ਦੇ ਵਿੱਚ ਉਹ ਲਿਖਦੇ ਹਨ, ਕਾਲ ਖਾਏ ਕਿਛ ਹੱਥ ਦੇ ਨਾਨਕ ਰਹਾ ਪਛਾਣੈ ਸੇ। ਭਾਵ ਜਿਹੜਾ ਮਨੁੱਖ ਮਿਹਨਤ ਨਾਲ ਕਮਾ ਕੇ ਆਪਣੀ ਕਮਾਈ ਦੇ ਵਿੱਚੋਂ ਕੁਝ ਦਾਨ ਕਰਦਾ ਹੈ ਉਹ ਅਕਾਲ ਪੁਰਖ ਨੂੰ ਮਿਲਣ ਦਾ ਰਾਹ ਲੱਭ ਲੈਂਦਾ ਹੈ ਅਤੇ ਇਸ ਸੰਸਥਾ ਦੇ ਨਾਲ ਜੁੜੇ ਸਾਰੇ ਲੋਕ ਹੀ ਕਿਧਰੇ ਨਾ ਕਿਧਰੇ ਇਹ ਰੱਬ ਦਾ ਰੂਪ ਨੇ ਜੋ ਆਪਣੀ ਕਮਾਈ ਦਾ ਇੱਕ ਵੱਡਾ ਹਿੱਸਾ ਜ਼ਰੂਰਤਮੰਦਾਂ ਦੀ ਸੇਵਾ ਲਈ ਕੱਢ ਕੇ ਪੂਰੀ ਦੁਨੀਆ ਦੇ ਵਿੱਚ
ਮਨੁੱਖਤਾ ਦੀ ਸੇਵਾ ਦਾ ਸੁਨੇਹਾ ਪਹੁੰਚਾ ਰਹੇ ਨੇ। ਬਿਊਰੋ ਰਿਪੋਰਟ, ਸਾਂਝਾ ਟੀਵੀ। ਸਾਡੀ ਇਸ ਖਾਸ ਪੇਸ਼ਕਸ਼ ਦੇ ਵਿੱਚ ਇੰਨਾ ਹੀ। ਫਿਰ ਜੁੜਾਂਗੇ ਤੁਹਾਡੇ ਨਾਲ ਹੋਰ ਖਬਰਾਂ ਲੈ ਕੇ। ਇਸ ਦੇ ਨਾਲ ਹੀ ਮੈਨੂੰ ਆਗਿਆ ਦਿਓ। ਧੰਨਵਾਦ। ਸਤਿ ਸ੍ਰੀ ਅਕਾਲ।